वेलकम टू माय यूट्यूब चैनल। आप देख रहे हैं मिसम तमार व्लॉग्स। मिसम तमार ਤੁਸੀਂ ਵੇਖਦੇ ਪਏ ਐਮਟੀ ਪੰਜਾਬੀ ਵਲੌਗ। ਅੱਜ ਦੇ ਵਲੌਗ ਵਿੱਚ ਤੁਹਾਨੂੰ ਮੈਂ ਆਪਣੇ ਮੀਆਂ ਚੰਨੂ ਦੇ ਵਿੱਚ ਟ੍ਰੇਨਿੰਗ ਫਸਟ ਟ੍ਰੇਨਿੰਗ ਦਿਖਾ ਰਿਹਾ ਤੇ ਮੇਰੇ ਨਾਲ ਮੌਸਮ ਜੱਟ ਅਲੀ ਭਾਈ ਐਂਡ ਮੇਰਾ ਜਿਗਰੀ ਯਾਰ ਸਾਜid ਭਾਈ ਐਂਡ ਜੱਟ ਸਾਹਿਬ ਐਸੇ ਮਰਿਆ ਨੇ ਬਾਈਕ ਤੇ ਨਾਈਟ ਡਿਊਟੀ ਕੀਤੀ ਡੀਐਸਜੀ ਤੇ ਵਾਪਸ ਜਾ ਰਹੇ ਹੁਣ ਘਰਾਂ ਨੂੰ ਤੇ ਬਾਕੀ ਦੇ ਸੀਜ਼ਨ ਨੂੰ ਕਰਨਾ ਮੈਂ ਐਸੇ ਮੇਰੇ ਫਾਟਕ ਦੇ ਕੋਲ ਆ ਗਏ ਹਾਂ फर्स्ट टाइम फर्स्ट ट्रेनिंग डे एट मियां चन्नू कभी मियां चन्नू आए हुए मेरे व्यूअर्स देखने वाले ते लास्ट में मैनू अच्छा ਤੁਹਾਨੂੰ ਨਾ ਬੜੇ ਹੀ ਸੰਜੀਦੇ ਤੇ ਅੱਛੇ ਬੰਦੇ ਦਾ ਮਿਲਾਨ ਲੱਗੇ ਆ ਜਿਹਦਾ ਨਾਮ ਹੈ ਡਾਕਟਰ ਸਾਜid ਸਾਹਿਬ। ਡਾਕਟਰ ਸਾਜid ਸਾਹਿਬ ਇਧਰ ਮੂੰਹ ਕਰੋ ਦਿਖਣਾ नहीं है ਅੱਗੇ ਵੀ ਜਿਹੜੇ ਦਾंत ਤੇ ਨਾ ਬੜੇ ਆ रस्ता ही खराब हो गया बाबा सारा कौन से आगे लतीफ बाग दे कोल यार ध्यान से यार हम गिर जाएंगे यार इन्हें सानू घर छड्डना मैं जट नूं आखी आना इन्हां ने वापस चले आना जट इधर इंटर उधर आ यार किधर देखने आ जी भाई है मेरा यार ठंड बहुत ज्यादा लग रही है क्या ठंड लग रही है उठता नहीं सी पे आज बहुत पहुंच गए साडे तो घर पर लतीफ बाग हां घाटार दा मतलब लतीफ बाग is coming right now नहीं पता यार ठंड ना सारे दिन बस बड़ा एंजॉय टाइम एंजॉय करो एंड वॉच करो चलो देखो ਤੁਸੀਂ ਲਾਈਕ ਮੇਰੇ ਪਿਛਲੇ ਪ੍ਰੀਵੀਅਸ ਵਲੌਗ ਨਹੀਂ ਨਾ ਵੇਖੇ तो भी लाजमी देखना ਤੇ ਲਾਈਕ ਸ਼ੇਅਰ ਸਬਸਕ੍ਰਾਈਬ ਲਾਜ਼ਮੀ ਕਰਨਾ ਕਿਉਂਕਿ ਮੇਰਾ ਐਮਟੀ ਪੰਜਾਬੀ ਵਲੌਗ ਚੈਨਲ ਦਾ ਥੋੜਾ ਜਿਹਾ ਇਸ਼ੂ ਬਣ ਗਿਆ ਸੀ ਉਹ ਮੈਂ ਛੱਡ ਕੇ ਤੇ ਮਿਸਮ ਵਲੌਗ ਹਾਂ ਦੱਸੋ ਸਰ ਕੀ ਕਹਿ ਰਹੇ ਤੁਸੀਂ ਲਤੀਫ ਬਾਗ ਲਤੀਫ ਬਾਗ ਹੌਲੀ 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 ਓਏ ਰਾਮ ਦਾ ਠਿਕਾਣਾ ਬੜਾ ਭੜਾ ਹੋਇਆ ਉਹ ਠੰਡ ਹੈਗੀ ਆ ਉਧਰ ਕਿਆ ਜਾਂਦਾ ਰੋਇਲ ਗਾਰਡਨ ਨੂੰ ਹੋਰ ਅੱਛੀ ਬਣ ਕੀ ਹਾਲ ਆ ਠੰਡ ਕੈਸੀ ਦੀ ਬਾਈ ਹੋ ਰਹੀ ਤੇ ਦੱਸੋ ਹਾਂ ਉਹ ਲਾ ਸਾਨੂੰ ਅਸੀਂ ਘਰ ਜਾਣਾ ਮਮਾ ਉਹ ਬਾਹਰ ਕੁੱਤੇ ਲਾਂਗੇ ਹਾਂਜੀ ਬਹੁਤ ਕੀਮਤ ਪੋਸਟ ਕਰਦੇ ਆ ਮੇਰੇ ਨੇ ਠੰਡ ਵਿੱਚ ਬਹੁਤ ਵੇਚਣਾ ਬਹੁਤ ਨੂੰ ਵੇਚਣਾ ਸੌਖਾ ਇਹਦੇ ਮਾਵਾ ਕਾਲਾ ਕੱਢ ਦਿਆ ਦੇਖੋ ਅੱਜ ਆਇਆ ਨਹੀਂ ਆ ਗੋਤੀ ਗੋਤੀ ਨਹੀਂ ਅੱਜ ਆਇਆ ਓਏ ਓਏ ਕਾਲੇ ਘਰੇ ਨਹੀਂ ਜਾਣਾ अच्छा चौला की कट्ठी